अंधेरे राह न कोई हम पाल कुन्नी होई अंधेरे राह न कोई विच हमें कर दुख रोई विच हमें कर दुख रोई अंधेरे राह न कोई हम बाल कुन्नी होई अंधेरे राह न कोई हम बाल कुन्नी होई अंधेरे विच हमें कर दुख रोई विच हमें कर दुख रोई अंधेरे राह न कोई हम पाल कुन्नी होई अंधेरे राह न कोई हम पाल कुन्नी होई अंधेरे राह न कोई ये शब्द धन गुरु नानक साहब का है। गुरु साहब जी कहते ने हों पाल विकुन्नी होई अंधेरे राह ना कोई मैं राह लभ लभ के परेशान हो गया इन्ना झूठ दा अंधेरा है कि सच दा रस्ता किरे लभदा नहीं मैं रस्ता लभना पिया पर झूठ दा इन्ना अंधेरा है कि सच दा रस्ता मैनू लभदा नहीं पिया हम पाल विकुन्नी होई अंधेरे राह अंधेरे राह न कोई इस झूठ नू झूठ दे अंधेरे नू दूर करन वास्ते नाम दा दीवा जगान वास्ते धन गुरु नानक साहब जगह जगह आप तुर के गए ने अज अहमदाबाद जा पहुंचे ने भाई लालो कीर्ति सिंह एदे घर बैठे शाम पई भाई लालो कुछ साथियों दे नाल गुरु साहिबां नूं मत्था टेक के हाथ जोड़ के बैठ गया कहन लगा पातशाह दुनिया ते इन्ने पाप वध गए ने कि जिन्ना बारे बयान करना बड़ा औखा है खास करके इस अहमदाबाद विच तां इन्ने पाप वध गए ने कि पता नहीं इन्हां लोकां दा उदार किवें होवेगा ए सुनिया तां गुरु नानक साहब ने एक वारी आकाश वल तकिया उन्हां बैठियां प्यारियां वल तकिया ते भाई लालो ते निगाह टिका दिती कहन लगे लालो जदों पाप बहुत वध जाण ते परमेशर फिर सजा भी दिंदा अहमदाबाद
बहुत पाप हो गए ने। ते सुन भाई लालो, इन्हां पापियां दा की हाल होवेगा। जो मैनू अकाल पुरख कहिंदा है, मैं तेनू ज्ञान करवाना वा, मेरी गल ध्यान दे नाल सुन, इन्हां लोकां दा की हाल होवेगा। पाल विकुनी होई अंधेरे रहन कोई, पाल विकुनी होई अंधेरे रहन कोई। जैसी में आवे खसम की बाणी, तैसड़ा करी ज्ञान वे लालो। ऐ भाई लालो, जो मैनू मेरा खसम कह रहे है, मैं तेनू दस रही, मेरी गल हुण ध्यान दे नाल सुनी जा। जैसी में आवे खसम की बाणी, तैसड़ा करी ज्ञान वे लालो। पाप की जंजले काबुल ताया, चोरी मंगे दान मिला लो। काबल तू बाबर बादशाह, मुगलां दी जंज लैके फौज लैके आवेगा, चोरी मंगे दान मिला लो, ते तके नाल लोकां दे कोल माया खोवेगा। पाप की जंज लै काबुल ताया, चोरी मंगे दान मिला लो। शर्म धर्म दो छप खलोए, कूड़ फिरे पर दान मिला लो। शर्म ते धर्म दोनों लुक जानगी, कूड़ कहंदे ने झूठ नू, ते हर पासे झूठ दा राज होवेगा। शर्म धर्म दो छप खलोए, कूड़ फिरे पर दान मिला लो। काजिया बामना की गल थकी, अगद पड़े शैतान मिला लो। व्याह हुंदा है मुसलमाना विच, काजी निकाह पढ़ांदा है, पंडता विच ब्राह्मण फेरे करांदा है, पर जदू बाबर ने हमला करना है, ते काजी दी जगह जड़ा शैतान है, वो मुसलमाना दिया लड़कियां दे व्याह मौत नाल कराएगा। जिथे ब्राह्मण फेरे करांदा है, उथे शैतान हिंदुआं दे व्याह मौत नाल कराएगा। काजियां बामना की गल थकी, अगद पड़ी शैतान मिला लो। मुसलमानिया पड़े कते बा, कश्म करे खुदाए मिला लो। ए जड़िया मुसलमानिया ने दुख दे विच खुदा खुदा कर दिया ने, उदू भी करन गिया। मुसलमानिया पड़े कते बा, कश्म करे खुदाए मिला लो। जात सनाती होर हिंदवाणिया, ए पीले खिलाए मिला लो। ओ पावे आप मुसलमानी बाबर, जात सनाती होर हिंदवाणिया, ना उन्हें हिंदवाणिया देखनिया ने, ना मुसलमानिया, जेड़ा भी अगे आया उन्नू कतल कर देवेगा। जात सनाती होर हिंदवाणिया, ए पीले खिलाए मिला लो। खून के सोहले गावे नानक, रत का कुंगू पाए मिला लो। व्याह हुंदा है ते रात नू बीबियां कठियां होके खुशी दे गीत गांदियां ने, ते बीबियां दे सिर विच कुंगू पाया जांदा है, संदूर पाया जांदा है, मांग भरी जांदी। जदू बाबर ने हमला करना है, हर पासे दुखां दे वैण होणगे, लोकी रोणगे कुरलाणगे,
ਤੇ ਸੰਧੂਰ ਦੀ ਜਗ੍ਹਾ ਇਹਨਾਂ ਦੇ ਸਿਰਾਂ ਵਿੱਚ ਲਹੂ ਭਰਿਆ ਜਾਏਗਾ। ਖੂਨ ਕੇ ਸੋਹਲੇ ਗਾਵੀਏ ਨਾਨਕ, ਰਤ ਕਾ ਕੁੰਗੂ ਪਾਏ ਮਿਲਾ ਲੋ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸਪੁਰੀ ਵਿੱਚ ਆਖ ਮਸੋਲਾ। ਮਾਸਪੁਰੀ ਇਮਨਾਬਾਦ ਨੂੰ ਕਿਹਾ ਕਿ ਇੰਨਾ ਲੋਕੀ ਮਾਸ ਵਰਤਦੇ ਸਨ, ਗੁਰੂ ਸਾਹਿਬਾਂ ਨੇ ਇਸ ਨਗਰੀ ਨੂੰ ਮਾਸਪੁਰੀ ਕਿਹਾ। ਤੇ ਦੂਸਰੇ ਪਾਸੇ ਕਿੱਥੇ ਹੁਣ ਇਹ ਵਸਦੀ ਨਗਰੀ ਹੈ, ਤੇ ਉਹ ਵੇਲਾ ਆਵੇਗਾ ਕਿ ਜਦੋਂ ਇਹ ਲੋਥਾਂ ਦੀ ਲਾਸ਼ਾਂ ਦੀ ਇੱਕ ਨਗਰੀ ਬਣ ਜਾਏਗੀ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸਪੁਰੀ ਵਿੱਚ ਆਖ ਮਸੋਲਾ। ਜਿੰਨੀ ਉਪਾਈ ਰੰਗ ਰਵਾਈ, ਬੈਠਾ ਵੇਖੇ ਵੱਖ ਅਕੇਲਾ। ਉਹ ਅਕਾਲ ਪੁਰਖ ਜਿਹਨੂੰ ਉਪਾਈ, ਜਿਹਨੇ ਇਹ ਦੁਨੀਆ ਪੈਦਾ ਕੀਤੀ, ਉਹ ਤੇ ਇੱਕ ਜਗ੍ਹਾ ਬੈਠਾ ਹੋਇਆ ਆਪਣੀ ਖੇਡ ਪਿਆ ਦੇਖਦਾ। ਪਰ ਇੱਕ ਗੱਲ ਹੈ, ਉਹਦਾ ਨਿਆਂ ਸੱਚਾ ਹੈ, ਆਪ ਵੀ ਉਹ ਸੱਚਾ ਹੈ ਤੇ ਉਹਦਾ ਨਿਆਂ ਵੀ ਸੱਚਾ ਹੈ। ਜਿੰਨੀ ਉਪਾਈ ਰੰਗ ਰਵਾਈ, ਬੈਠਾ ਵੇਖੇ ਵੱਖ ਅਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸੱਚੜਾ ਨਿਆਉ ਕਰੇ ਗੁਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲ ਸੀ ਬੋਲਾ। ਐ ਭਾਈ ਲਾਲੋ, ਜਿਸ ਤਰ੍ਹਾਂ ਦਰਜੀ ਕੈਂਚੀ ਦੇ ਨਾਲ ਕੱਪੜੇ ਕੱਟਦਾ ਹੈ, ਇਸੇ ਤਰ੍ਹਾਂ ਬਾਬਰ ਦੇ ਸਿਪਾਹੀ ਕਾਇਆ ਕਹਿੰਦੇ ਨੇ ਸਰੀਰ ਨੂੰ, ਇਸ ਸਰੀਰ ਦੇ ਟੁਕੜੇ ਟੁਕੜੇ ਕਰ ਦੇਣਗੇ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲ ਸੀ ਬੋਲਾ। ਆਵਨੀ ਅਠਤਰੇ ਜਾਨ ਸਤਾਨਵੇ, ਹੋਰ ਪਿਉਟ ਸੀ ਮਰਦ ਕਾ ਚੇਲਾ। ਮਰਦ ਕਾ ਚੇਲਾ ਸ਼ੇਰ ਸ਼ਾਹ ਸੂਰੀ ਨੂੰ ਕਿਹਾ ਕਿ ਇੱਕ ਉਹ ਵੀ ਸਮਾਂ ਆਵੇਗਾ ਕਿ ਪਹਿਲਾਂ ਬਾਬਰ ਦਾ ਕਬਜ਼ਾ ਹਿੰਦੁਸਤਾਨ ਤੇ ਹੋਵੇਗਾ, ਉਹ ਬਾਬਰ ਨੂੰ ਹਿੰਦੁਸਤਾਨ ਦੇ ਵਿੱਚੋਂ ਬਾਹਰ ਵੀ ਕੱਢ ਦੇਵੇਗਾ। ਆਵਨ ਅਠਤਰੇ ਜਾਨ ਸਤਾਨਵੇ, ਹੋਰ ਪਿਉਟ ਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਐ ਭਾਈ ਲਾਲੋ, ਇਹ ਸੱਚੀ ਬਾਣੀ ਨਾਨਕ ਨੇ ਆਖੀ, ਜੋ ਕੁਝ ਕਿਹਾ ਇਹ ਹੋ ਕੇ ਰਹੇਗਾ। ਇਹ ਸੁਣ ਕੇ ਸਾਰੇ ਘਬਰਾ ਗਏ ਨੇ। ਇੱਕ ਬ੍ਰਾਹਮਣ ਮੇਵਿਆਂ ਦੀ ਚੰਗੇਰ ਲੈ ਕੇ ਆਇਆ, ਮਹਾਰਾਜ ਇਹ ਜਿਹੜਾ ਬਾਬਰ ਇਹ ਬਲਾ ਹਿੰਦੁਸਤਾਨ ਤੇ ਚੜ੍ਹ ਕੇ ਆ ਰਹੀ ਹੈ, ਇਹ ਰੁਕ ਨਹੀਂ ਸਕਦੀ। ਸਾਹਿਬ ਜੀ ਕਹਿਣ ਲੱਗੇ ਨੇ, ਜੋ ਹੋਣਾ ਸੀ ਉਹ ਕਹਿ ਦਿੱਤਾ, ਹੋ ਕੇ ਰਹੇਗਾ, ਪਰ ਜੇ ਤੂੰ ਬਚਣਾ ਚਾਹੁੰਦਾ ਹੈ ਆਪਣਾ ਪਰਿਵਾਰ ਲੈ ਕੇ ਇੱਥੋਂ ਦੂਰ ਚੱਲਿਆ ਜਾ। ਇਹ ਅਗੰਮੀ ਖਬਰ ਕਹੀ, ਧੰਨ ਗੁਰੂ ਨਾਨਕ ਸਾਹਿਬ ਜੀ ਚਲੇ ਗਏ। ਇਹ ਖਬਰ ਅੱਗ ਦੀ ਤਰ੍ਹਾਂ ਚਾਰ ਚੁਫੇਰੇ ਫੈਲ ਗਈ। ਜਿਨ੍ਹਾਂ ਸੱਚ ਮੰਨਿਆ ਉਹ ਚਲੇ ਗਏ, ਜਿਨ੍ਹਾਂ ਸੱਚ ਨਾ ਮੰਨਿਆ ਉਹ ਬੈਠੇ ਰਹੇ। ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਅੰਧੇਰੇ ਰਾਹ ਨ ਕੋਈ, ਪਾਲ ਵਿਖੁਨੀ ਹੋਈ, ਅੰਧੇਰੇ ਰਾਹ ਨ ਕੋਈ। ਉਹ ਸਮਾਂ ਆ ਗਿਆ, ਬਾਬਰ ਕਾਬਲ ਤੋਂ ਆਪਣੇ ਜ਼ਾਲਮ ਸਿਪਾਹੀਆਂ ਦੀ ਫੌਜ ਲੈ ਕੇ ਹਿੰਦੁਸਤਾਨ ਵੱਲ ਤੁਰ ਪਏ।
ਜਿਹਨੇ ਸਿਰ ਚੁੱਕਿਆ ਉਹਨੂੰ ਖਤਮ ਕਰ ਦਿੱਤਾ, ਜਿਹਨੇ ਸਿਰ ਨਵਾਇਆ ਉਹ ਬਚ ਗਿਆ। ਬਾਬਰ ਨੇ ਏਮਨਾਬਾਦ ਤੋਂ ਦੂਰ 2 ਮੀਲ ਦੀ ਵਿੱਚ ਤੇ ਅਵਾਣਾ ਪਿੰਡ ਆਪਣਾ ਡੇਰਾ ਲਾ ਲਿਆ। ਏਮਨਾਬਾਦ ਵਿੱਚ ਏਮਨਾਬਾਦ ਦੇ ਵਾਸੀਆਂ ਨੇ ਕਿਲੇ ਦੇ ਦਰਵਾਜ਼ੇ ਬੰਦ ਕਰ ਲਏ। ਕਾਜੀ ਮੁੱਲਾ ਕਹਿਣ ਲੱਗੇ, ਤੁਸੀਂ ਫਿਕਰ ਨਾ ਕਰੋ, ਅਸੀਂ ਆਪਣੀਆਂ ਕਲਮਾਂ ਪੜ੍ਹ ਕੇ ਉਹ ਬਾਬਰ ਜਿਹੜੀ ਨਵੀਂ ਚੀਜ਼ ਤੁਪਕ ਬੰਦੂਕ ਲੈ ਕੇ ਆਇਆ ਹੈ ਉਹਨੂੰ ਅਸੀਂ ਠੰਡੀਆਂ ਕਰ ਦਿਆਂਗੇ। ਕਈਆਂ ਨੇ ਕਿਹਾ ਕਿ ਬਾਬਰ ਨੂੰ ਸਿਰ ਝੁਕਾਓ, ਪਰ ਜਿਹੜੇ ਆਕੜ ਵਾਲੇ ਸਨ ਕਹਿਣ ਲੱਗੇ ਅਸੀਂ ਮੁਕਾਬਲਾ ਕਰਾਂਗੇ। ਮੋਰਚੇਬੰਦੀ ਕਰ ਲਈ। ਉਧਰ ਦਿਨ ਨਹੀਂ ਚੜਿਆ, ਬਾਬਰ ਨੇ ਹਮਲਾ ਕਰ ਦਿੱਤਾ। ਬਾਬਰ ਦੇ ਸਿਪਾਹੀਆਂ ਨੇ ਕਿਲੇ ਦੀ ਪਨਾਹ ਤੋੜੀ, ਸ਼ਹਿਰ ਦੇ ਅੰਦਰ ਜਾ ਵੜੇ, ਜਿਹੜਾ ਅੱਗੇ ਆਇਆ ਉਹਨੂੰ ਖਤਮ ਕਰ ਦਿੱਤਾ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਵੀ ਕਤਲ ਕਰਨ ਤੋਂ ਛੱਡਿਆ ਨਹੀਂ। ਜਦੋਂ ਮੀਂਹ ਪੈਂਦਾ ਤੇ ਨਾਲੀਆਂ ਪਾਣੀ ਦੀਆਂ ਭਰ ਕੇ ਚੱਲਦੀਆਂ ਨੇ। ਇੰਨੀ ਕਤਲੇਆਮ ਕੀਤੀ ਕਿ ਏਮਨਾਬਾਦ ਗਲੀਆਂ ਜਿਹੜੀਆਂ ਸਨ ਖੂਨ ਦੀਆਂ ਭਰ ਭਰ ਕੇ ਚੱਲੀਆਂ। ਹੁਣ ਬਾਬਰ ਨੇ ਆਪਣੀ ਫਤਿਹ ਦਾ ਡੰਕਾ ਵਜਾਇਆ। ਜਿਹੜੇ ਬਚੇ ਉਹਨਾਂ ਨੂੰ ਕੈਦੀ ਬਣਾ ਕੇ ਵਾਪਸ ਤੁਰ ਪਿਆ। ਜਦੋਂ ਇਹ ਹਮਲਾ ਹੋਇਆ ਧੰਨ ਗੁਰੂ ਨਾਨਕ ਸਾਹਿਬ ਏਮਨਾਬਾਦ ਦੇ ਬਾਹਰ ਬੈਠੇ ਸਨ। ਇਹ ਕਾਫਲਾ ਤੁਰਿਆ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਚੱਲ ਮਰਦਾਨਿਆ, ਉਸ ਪਰਮੇਸ਼ਰ ਦੇ ਇਹ ਜੀਵ ਕਿੰਨੇ ਦੁਖੀ ਨੇ, ਆਪਾਂ ਵੀ ਚੱਲੀਏ। ਨਾਲ ਤੁਰ ਪਏ। ਮੀਰ ਖਾਨ ਨੇ ਆਪਣਾ ਘੋੜਾ ਮਰਦਾਨੇ ਨੂੰ ਫੜਾਇਆ, ਗੁਰੂ ਸਾਹਿਬਾਂ ਨੂੰ ਭਾਰ ਚੁੱਕਣ ਵਾਸਤੇ ਦਿੱਤਾ ਗਿਆ, ਜਿਹੜਾ 2 ਫੁੱਟ ਆਪਣੇ ਆਪ ਸਿਰ ਤੋਂ ਉੱਚਾ ਆ ਰਿਹਾ। ਕਿਸੇ ਦੀ ਬਾਂਹ ਵੱਡੀ, ਕਿਸੇ ਦਾ ਸਿਰ ਪੱਟ ਹੈ, ਕੋਈ ਰੋ ਰਿਹਾ, ਕੋਈ ਕੁਰਲਾ ਰਿਹਾ। ਜਿਸ ਤਰ੍ਹਾਂ ਇੱਕ ਫੋਟੋਗ੍ਰਾਫਰ ਫੋਟੋ ਖਿੱਚਦਾ, ਉਸ ਵੇਲੇ ਦੀ ਹਾਲਤ ਦੇਖ ਕੇ ਉਹ ਨਕਸ਼ਾ ਗੁਰੂ ਸਾਹਿਬਾਂ ਨੇ ਆਪਣੇ ਸ਼ਬਦ ਵਿੱਚ ਇਉਂ ਖਿੱਚਿਆ ਕਿ ਮਰਦਾਨਿਆਂ ਘੋੜਾ ਛੱਡ ਤੇ ਰਬਾਬ ਵਜਾ। ਮਰਦਾਨੇ ਨੇ ਘੋੜਾ ਛੱਡ ਦਿੱਤਾ। ਆਸਾ ਰਾਗ ਵਿੱਚ ਗੁਰੂ ਸਾਹਿਬਾਂ ਨੇ ਫਿਰ ਇਹ ਸ਼ਬਦ ਉਚਾਰਨ ਕੀਤਾ, ਹਉ ਪਾਲ ਵਿਕੁੰਨੀ ਹੋਈ ਅੰਧੇਰੇ ਰਾਹ ਨ ਕੋਈ, ਹਉ ਪਾਲ ਵਿਕੁੰਨੀ ਹੋਈ ਅੰਧੇਰੇ ਰਾਹ ਨ ਕੋਈ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਦੂਰ। ਜਿਹੜੇ ਸਿਰ ਬੀਬੀਆਂ ਪੱਟੀਆਂ ਕਰ ਕਰਕੇ ਵਾਹਿਆ ਕਰਦੀਆਂ ਸਨ, ਆਪਣੀ ਮਾਂਗ ਵਿੱਚ ਸੰਦੂਰ ਭਰਿਆ ਕਰਦੀਆਂ ਸਨ। ਸੇ ਸਿਰ ਕਾਤੀ ਮੁੰਨੀਆਂ, ਉਹ ਜਿਹੜੇ ਸਿਰ ਨੇ ਬਾਬਰ ਦੇ ਸਿਪਾਹੀਆਂ ਨੇ ਕੈਂਚੀਆਂ ਨਾਲ ਮੁੰਨ ਦਿੱਤੇ ਨੇ ਤੇ ਗਲ ਜਿਹੜੇ ਨੇ ਉਹਨਾਂ ਵਿੱਚ ਸੋਹਾਂ ਭਰ ਦਿੱਤੀਆਂ ਨੇ। ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਦੂਰ, ਸੇ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ, ਮਹਿਲਾ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਮਹਿਲਾਂ ਵਿੱਚ ਰਹਿਣ ਵਾਲੀਆਂ ਪਰ ਹੁਣ ਬੈਠਣ ਨੂੰ ਵੀ ਜਗ੍ਹਾ ਕੋਲ ਨਹੀਂ ਹੈਗੀ। ਮਹਿਲਾ ਅੰਦਰ ਹੁੰਦੀਆਂ
हुण बहन न मिलन हदूर आदेश बाबा आदेश। फिर शुक्र कीता आदेश कहंदे ने मथा टेकना ए बाबा ए अकाल पुरख मैं तेनू नमस्कार करदा क्यों कि तेरा किसे ने अंत नहीं पाया तू कदी सुख देना है कदी दुख देना है। आदेश बाबा आदेश आद पुरख तेरा अंत ना पाया कर कर देखे वेस जदों सियावे आईया लाड़े सोहन पास। जदों ए व्याईया सन अपने अपने लाड़िया दे कोल बैठिया किन्नियां सोहनिया लगदियां सन डोली ते चढ़ के आईया ते किन्नियां खुशियां कीतियां। जदों सियावे आईया लाड़े सोहन पास ही डोली चढ़े आईया दंद खंड की तेरास उपरों पानी वारिए चले चिमकन पास। इन्ना दे सिरा उतो पानी वार वार के पीता एडिया सोहनिया लगदिया सन एक लख लैन बैठिया लख लैन खड़िया। एडिया अमीर जे एक लख मंगन बैठिया उस वेले हाजिर हो जावे ते रोटी दी जगह गरी शुआरे खान वालिया। एक लख लैन बैठिया लख लैन खड़िया गरी शुहारे खांदिया मानन से जड़िया तीन गल सिलका पाइया टुटन मोत सरिया। ते किथे गल विच मोतियां दी माला पर हुण सिलका सिलका कहंदे ने रसियां ओ मोतियां दियां माला टुट गईयां ने हुण इन्हां दे गलां विच बाबर दे सिपाहियां ने रस्से पाए होए ने। तीन गल सिलका पाइया टुटन मोत सरिया। पर ये सब कुछ क्यों होया गुरु साहब ने नाल दसे तन जो बन दो वैरी होए जिन्नी रखे रंग लाए। तन के माया जोबन सोना रूप बहुती माया ते सोना रूप ए इंसान दे वैरी ने। तन जोबन दोए वैरी होए जिन्नी रखे रंग लाए दूतानू फुरमाया ले चले पत गवाए। दूता दूतानू पाव अकाल पुरख ने बाबर दे सिपाहियां नू दूत बना दिता ते अज ओ इना अमीर जादियां दी बेजती करके इन्हां नूं बन के ले जा रहे ने। दूतां नूं फुरमाया ले चले पत गवाए जे तिस पावे दे वडियाई जे पावे दे सजाए अगों दे जे चेतिए तां कायत मिले सजाए। जे पहला ही चंगे काम करिए ते पाई फिर क्यों सानू दुखां विच पैना पवे। साहा सुरत गवाईया रंग तमासे चाए बाबर वाणी फिर गई कोई ना रोटी खाए इक ना वक्त खवाइए इक ना पूजा जाए चौके विण हिंदवाणिया क्यों टिके कड़े नाए। पहला ते कदी उस राम दा नाम लिया नहीं ते हुण खुदा कहण दा भी मौका नहीं मिलिया। राम ना कबहू चेते हो हुण कहण ना मिले खुदाए इक करे आवे आपने इक मिल मिल पिछे सुख इक करे आवे आपने इक मिल मिल पुछे सुख
ਇੱਕ ਨਾ ਇਹੋ ਲਿਖਿਆ ਬੈ ਬੈ ਰੋਵੇ ਦੁੱਖ। ਜਦੋਂ ਇਹ ਸ਼ਬਦ ਗੁਰੂ ਸਾਹਿਬ ਪੜ੍ਹ ਰਹੇ ਸਨ ਤੇ ਬਾਬਰ ਦਾ ਦਰਬਾਰੀ ਮੀਰ ਖਾਨ ਕੈਦੀਆਂ ਨੂੰ ਦੇਖਦਾ ਉਸ ਪਾਸੇ ਆਇਆ, ਦੇਖਿਆ ਕਿ ਜਿਹੜਾ ਭਾਰ ਗੁਰੂ ਸਾਹਿਬਾਂ ਨੂੰ ਦਿੱਤਾ ਸੀ ਸਿਰ ਤੋਂ ਉੱਚਾ ਆਪਣੇ ਆਪ ਆ ਰਿਹਾ, ਘੋੜਾ ਵੀ ਆਪਣੇ ਆਪ ਤੁਰਦਾ ਆ ਰਿਹਾ ਹੈ। ਇਹ ਘਬਰਾ ਕੇ ਬਾਬਰ ਨੂੰ ਦੱਸਣ ਵਾਸਤੇ ਭੱਜ ਪਿਆ ਕਿ ਅਸੀਂ ਤਾਂ ਬੜਾ ਅਪਰਾਧ ਕੀਤਾ ਹੈ, ਐਸੇ ਸ਼ਹਿਰ ਨੂੰ ਲੁੱਟਿਆ ਜਿੱਥੇ ਇੱਕ ਖੁਦਾ ਦਾ ਪਿਆਰਾ ਪੀਰ ਵਸਦਾ ਸੀ। ਇੱਕ ਨਾ ਇਹੋ ਲਿਖਿਆ ਬੈ ਬੈ ਰੋਵੇ ਦੁੱਖ, ਜੋ ਤਿਸ ਪਾਵੇ ਸੋਚੀਏ ਨਾਨਕ ਕਿਆ ਮਨੁੱਖ। ਹਉ ਪਾਲ ਵਿਖੋਨੀ ਹੋਈ ਅੰਧੇਰੇ ਰਾਹ ਨ ਕੋਈ, ਹਉ ਪਾਲ ਵਿਖੋਨੀ ਹੋਈ ਅੰਧੇਰੇ ਰਾਹ ਨ ਕੋਈ। ਇਹ ਸਾਰਾ ਕਾਫਲਾ ਬਾਬਰ ਦੇ ਕਹਿਖਾਨੇ ਵਿੱਚ ਪਹੁੰਚ ਗਏ। ਸਾਰੇ ਕੈਦੀਆਂ ਨੂੰ ਚੱਕੀਆਂ ਦਿੱਤੀਆਂ ਗਈਆਂ ਨੇ ਪੀਣ ਵਾਸਤੇ। ਧੰਨ ਗੁਰੂ ਨਾਨਕ ਸਾਹਿਬ ਤੇ ਮਰਦਾਨੇ ਦੇ ਅੱਗੇ ਵੀ ਚੱਕੀ ਰੱਖੀ ਗਈ। ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਕਦੋਂ ਇਹ ਦਾਣੇ ਮੁੱਕਣਗੇ, ਕਦੋਂ ਬੰਦ ਖਲਾਸੀ ਹੋਵੇਗੀ। ਸਾਹਿਬ ਜੀ ਕਹਿਣ ਲੱਗੇ, ਮਰਦਾਨਿਆਂ ਉਸ ਅਕਾਲ ਪੁਰਖ ਨੂੰ ਚੇਤੇ ਕਰ, ਸਭ ਕੁਛ ਹੋ ਜਾਏਗਾ। ਮੀਰ ਖਾਨ ਉਹਨਾਂ ਕੈਦੀਆਂ ਨੂੰ ਦੇਖਦਾ ਹੋਇਆ ਉਸ ਜਗ੍ਹਾ ਆਇਆ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਬੈਠੇ ਸਨ। ਅੱਖਾਂ ਬੰਦ ਨੇ, ਚੱਕੀ ਆਪਣੇ ਆਪ ਚੱਲ ਰਹੀ, ਦਾਣੇ ਆਪਣੇ ਆਪ ਪੈ ਰਹੇ ਨੇ, ਆਟਾ ਬਣੀ ਜਾ ਰਿਹਾ। ਮੀਰ ਖਾਨ ਭੱਜਿਆ, ਬਾਦਸ਼ਾਹ ਸਲਾਮਤ। ਕੈਦੀਆਂ ਵਿੱਚ ਦੋ ਇਹੋ ਜਿਹੇ ਫਕੀਰ ਨੇ ਜਿਨ੍ਹਾਂ ਦੀ ਚੱਕੀ ਆਪਣੇ ਆਪ ਪਈ ਚੱਲਦੀ। ਬਾਬਰ ਨੰਗੇ ਪੈਰ ਆਪਣੇ ਦਰਬਾਰੀਆਂ ਦੇ ਨਾਲ ਉਸ ਕੈਦਖਾਨੇ ਵਿੱਚ ਪਹੁੰਚਿਆ। ਗੁਰੂ ਸਾਹਿਬਾਂ ਦੀਆਂ ਅੱਖਾਂ ਬੰਦ ਨੇ, ਬਾਬਰ ਹੱਥ ਜੋੜ ਕੇ ਸਾਹਮਣੇ ਬੈਠ ਗਿਆ। ਕਹਿੰਦਾ, ਖੁਦਾਵੰਦ ਰਹਿਮ ਕਰ ਮੇਰੇ ਤੇ। ਗੁਰੂ ਸਾਹਿਬਾਂ ਨੇ ਅੱਖਾਂ ਖੋਲੀਆਂ, ਬਾਬਰ ਵੱਲ ਦੇਖਿਆ, ਤਕਨੀ ਐਸੀ ਸੀ ਬਾਬਰ ਦਾ ਹਿਰਦਾ ਇੱਕ ਵਾਰੀ ਕੰਬ ਗਿਆ। ਫਿਰ ਹੱਥ ਜੋੜੇ ਨੇ, ਐ ਖੁਦਾਵੰਦ ਜੇ ਮੈਨੂੰ ਪਤਾ ਹੁੰਦਾ ਇਮਨਾ ਬਾਅਦ ਤੁਸੀਂ ਵਸਦੇ ਹੋ ਤਾਂ ਮੈਂ ਕਦੀ ਹਮਲਾ ਨਾ ਕਰਦਾ, ਮੇਰੇ ਤੇ ਰਹਿਮ ਕਰੋ। ਗੁਰੂ ਸਾਹਿਬਾਂ ਨੇ ਕਿਹਾ, ਬਾਬਰ ਜੇ ਰਹਿਮ ਚਾਹਨਾ ਹੈ ਤਾਂ ਇਹ ਜਿਹੜੇ ਲੋਕ ਚੱਕੀਆਂ ਪੀ ਰਹੇ ਨੇ, ਜਿਨ੍ਹਾਂ ਨੂੰ ਤੂੰ ਦੁੱਖ ਵਿੱਚ ਪਾਇਆ ਹੈ, ਇਹਨਾਂ ਨੂੰ ਛੱਡ ਦੇ ਤਾਂ ਤੇਰੇ ਤੇ ਅਸੀਂ ਰਹਿਮ ਕਰਾਂਗੇ। ਬਾਬਰ ਨੇ ਉਸ ਵੇਲੇ ਹੁਕਮ ਦੇ ਦਿੱਤਾ ਕਿ ਸਾਰੇ ਕੈਦੀ ਛੱਡ ਦਿੱਤੇ ਜਾਣ ਤੇ ਕੈਦੀ ਕਹਿਣ ਲੱਗੇ, ਅਸੀਂ ਤਾਂ ਜਾਣਾ ਹੈ ਜੇ ਸਾਡਾ ਬੰਦੀ ਛੋੜ ਸਾਡੇ ਨਾਲ ਚੱਲੇ। ਉਹਨਾਂ ਕੈਦੀਆਂ ਨੂੰ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਤੇ ਉਹਨਾਂ ਦਾ ਸਮਾਨ ਜਿਹੜਾ ਬਾਬਰ ਨੇ ਲੁੱਟਿਆ ਸੀ ਉਹ ਸਭ ਕੁਛ ਲੈ ਕੇ ਵਾਪਸ ਇਮਨਾਬਾਦ ਨੂੰ ਤੁਰ ਪਏ ਨੇ। ਪਾਲ ਵਿਖੋਨੀ ਹੋਈ ਅੰਧੇਰੇ ਰਾਹ ਨ ਕੋਈ, ਅੰਧੇਰੇ ਰਾਹ ਨ ਕੋਈ, ਅੰਧੇਰੇ ਰਾਹ ਨ ਕੋਈ।